ਤੁਸੀਂ ਇਹ ਜਿਹੜੀ ਗੱਲਬਾਤ ਹੈ ਲਾਈਵ ਰੇਡੀਓ ਸਪਾਈਸ ਦੇ ਫੇਸਬੁੱਕ ਪੇਜ ਦੇ ਉੱਤੇ ਵੀ ਦੇਖ ਸਕਦੇ ਹੋ। ਤੇ ਯਾਦ ਰਹੇ ਸਾਡੇ ਸਟੂਡੀਓਜ਼ ਦੇ ਨੰਬਰ ਨੇ 09279999270। ਮੈਂ ਨਵਤੇਜ ਰੰਧਾਵਾ ਕੋਸ਼ਿਸ਼ ਕਰਾਂਗਾ ਇਸ ਪ੍ਰੋਗਰਾਮ ਦੇ ਵਿੱਚ ਖਾਸ ਕਰਕੇ ਜਿਹੜੀ ਐਗਜ਼ੀਬਿਸ਼ਨ ਲੱਗਣ ਜਾ ਰਹੀ ਹੈ ਉਸ ਦੇ ਬਾਰੇ ਗੱਲ ਕਰੀਏ। ਨਾਲ ਦੇ ਨਾਲ ਸੈਕਿੰਡ ਹਾਫ ਦੇ ਵਿੱਚ ਗੁਰਪੁਰਬ ਦੇ ਸੰਦਰਭ ਦੇ ਵਿੱਚ ਪਹਿਲੇ ਪਾਤਸ਼ਾਹੀ ਜਿਹੜੇ ਨੇ ਉਹਨਾਂ ਦੇ ਜੀਵਨ ਕਾਲ ਦੇ ਵਿੱਚ ਖਾਸ ਕਰਕੇ ਜਿਹੜੇ ਸਮੇਂ ਦੇ ਵਿੱਚ ਉਹ ਆਏ ਤੇ ਉਸ ਸਮੇਂ ਵਰਲਡ ਸਟੇਜ ਦੇ ਉੱਤੇ ਕੀ ਵਾਪਰਿਆ ਸੀਗਾ, ਇਹ ਵੀ ਇੱਕ ਇੰਪੋਰਟੈਂਟ ਐਸਪੈਕਟ ਜਿਹੜਾ ਅਸੀਂ ਸ਼ੇਅਰ ਕਰਦੇ ਜਾਵਾਂਗੇ। ਪਰ ਉਸ ਤੋਂ ਪਹਿਲਾਂ ਲਾਈਵ ਅਸੀਂ ਰੇਡੀਓ ਸਪਾਈਸ ਦੇ ਉੱਤੇ ਤੇ ਤੁਹਾਡੇ ਨਾਲ ਅਸੀਂ ਸ਼ੇਅਰ ਕਰਨਾ ਚਾਹਾਂਗੇ ਪੰਜਾਬ ਤੋਂ ਐਤੇਰੋਆ ਲਵਜੀਤ ਸਿੰਘ ਸਾਡੇ ਇੱਥੇ ਸਟੂਡੀਓਜ਼ ਦੇ ਵਿੱਚ ਜਿਹੜੇ ਨੇ ਪਹੁੰਚ ਚੁੱਕੇ ਨੇ ਤੇ ਸਨਿਪਟਸ ਆਫ ਪੰਜਾਬ ਉਹਨਾਂ ਦਾ ਇੰਸਟਾਗ੍ਰਾਮ ਜਿਹੜਾ ਪੇਜ ਹੈ ਉਸ ਦੇ ਬਾਰੇ ਵੀ ਗੱਲ ਕਰਾਂਗੇ। ਦਸੰਬਰ 3 2023 ਨੂੰ 10:30 ਤੋਂ 12:30 ਤੱਕ ਇਹ ਐਗਜ਼ੀਬਿਸ਼ਨ ਜਿਹੜੀ ਹੈ ਖਾਸ ਕਰਕੇ ਇਹ ਲੱਗ ਰਹੀ ਹੈ। ਸੋ ਲਵਜੀਤ ਸਿੰਘ ਮਾਨਕ ਸਾਡੇ ਸਟੂਡੀਓਜ਼ ਦੇ ਵਿੱਚ ਇੱਥੇ ਪਹੁੰਚ ਚੁੱਕੇ ਨੇ। ਆਓ ਉਹਨਾਂ ਨੂੰ ਜੀ ਆਖਦੇ ਹਾਂ। ਲਵਜੀਤ, ਵੈਲਕਮ ਟੂ ਰੇਡੀਓ ਸਪਾਈਸ। ਜੀ ਆਇਆਂ ਨੂੰ। ਸਤਿ ਸ਼੍ਰੀ ਅਕਾਲ। ਸੋ ਲਵਜੀਤ, ਨੈਚੁਰਲੀ ਥੋੜਾ ਤੁਸੀਂ ਆਪਣੇ ਬਾਰੇ ਸਭ ਤੋਂ ਪਹਿਲਾਂ ਜ਼ਰੂਰ ਦੱਸਣਾ ਇਨ ਟਰਮਸ ਆਫ ਆਪਣਾ ਤੁਹਾਡਾ ਸ਼ੁਕਰ, ਮੇਰੇ ਖਿਆਲ ਤੁਹਾਡਾ ਜਨਮ ਇੱਥੇ ਦਾ ਹੀ ਹੈ ਤੇ ਤੁਹਾਡੀ ਪਰਵਰਿਸ਼ ਵੀ ਇੱਥੇ ਦੀ ਹੈ। would that be true? So actually ਮੇਰਾ ਜਨਮ ਤਾਂ ਇੰਡੀਆ ਦਾ ਹੋਇਆ ਸੀਗਾ, ਬਟ ਇੱਕ ਸਾਲ ਦਾ ਸੀਗਾ ਜਦੋਂ ਇੱਥੇ ਆ ਜਦੋਂ ਤੁਸੀਂ ਆ ਗਏ। ਇੱਕ ਸਾਲ ਪੱਲੇ ਇੱਥੇ ਦੀ ਗਰੋਅਪ ਤੇ ਇੱਥੇ ਦੇ ਹੋਏ, ਪਰ ਬੋਰਨ ਇੰਡੀਆ। ਯੈਸ, ਤੇ ਇੰਡੀਆ ਪਿੱਛੋਂ ਮੇਰੇ ਖਿਆਲ ਫਗਵਾੜੇ ਦਾ ਤੁਹਾਡਾ ਫੈਮਿਲੀ ਬੈਕਗ੍ਰਾਉਂਡ ਹੈ। ਹਾਂਜੀ, I do remember as a kid I've seen you as a small kid naturally। ਹਾਂਜੀ, ਬਹੁਤ ਟਾਈਮ ਹੋ ਗਿਆ। ਸੋ ਲਵਜੀਤ, tell me more about ਕਿ ਤੁਸੀਂ ਆਪਣੀ ਪੜ੍ਹਾਈ ਇੱਥੇ ਆਕਲੈਂਡ ਦੇ ਵਿੱਚ ਕਿੱਥੇ ਕੀਤੀ ਐਂਡ ਸੇਮ ਟਾਈਮ ਤੁਹਾਨੂੰ ਇੰਟਰਸਟ ਐਕਸਪਲੋਰਿੰਗ ਸਿੱਖ ਆਰਟ ਦਾ ਇਹ ਕਿੱਧਰੋਂ ਜਿਹੜਾ ਤੁਹਾਡਾ ਪੈਸ਼ਨ ਜਿਹੜਾ ਜਾਗ ਗਿਆ? So right now ਮੈਂ ਆਪਣੀ ਐਕਚੁਅਲੀ ਮਾਸਟਰ ਕਰਦਾ ਹਾਂ। ਅਗਲੇ ਸਾਲ ਥੀਸਿਸ ਈਅਰ ਹੋਣਾ ਹੈ ਆਫ ਆਰਕੀਟੈਕਚਰ ਜੀ, ਐਂਡ ਉਹ ਹੁਣ ਕਾਫੀ ਸਾਲ ਹੋ ਗਏ ਬੈਚਲਰ ਕੰਪਲੀਟ ਕੀਤੇ ਯੂਨੀਟੈਕ, ਹੁਣ ਮਾਸਟਰ ਵੀ ਉੱਥੇ ਹੀ ਕਰਦੇ ਹਾਂ। ਅੱਛਾ, ਹਾਂਜੀ, ਤੁਸੀਂ ਯੂਨੀਟੈਕ ਦੇ ਵਿੱਚ ਕਰ ਰਹੇ ਹੋ? ਹਾਂਜੀ। ਅੱਛਾ, ਐਂਡ ਕਿੰਨੇ ਸਾਲ ਦਾ ਇਹੋ ਕੋਰਸ ਹੈਗਾ ਤੁਹਾਡਾ? ਹੁਣ ਅਗਲੇ ਸਾਲ ਮੇਰਾ 6ਵਾਂ ਸਾਲ ਹੋ ਜਾਣਾ। ਅੱਛਾ, ਕਰਦੇ ਨੂੰ ਕਾਫੀ ਲੌਂਗ ਟਾਈਮ ਹੋ ਗਿਆ। ਵਾਓ। ਅੱਛਾ, ਤੇ ਇਸ ਦੇ ਵਿੱਚ ਫਿਰ ਤੁਸੀਂ ਸਪੈਸ਼ਲਾਈਜ਼ ਕਿਸ ਦੇ ਵਿੱਚ ਕਰ ਰਹੇ ਹੋ? ਜਸਟ the whole architecture field। ਆਰਕੀਟੈਕਚਰ ਫੀਲਡ। ਸੋ ਤੁਸੀਂ ਆਰਕੀਟੈਕਟ ਬਣਨਾ ਚਾਹੁੰਦੇ ਨੈਚੁਰਲੀ ਐਜ਼ ਯੂ ਗੋ? ਤੇ ਹਜੇ ਤੁਸੀਂ ਜਿੱਦਾਂ ਸਪੈਸ਼ਲਾਈਜ਼ ਨਹੀਂ ਕੀਤਾ ਤੁਸੀਂ ਕਹਿ ਰਹੇ ਆ? ਨਹੀਂ, ਉਹ ਲੱਕਲੀ ਆਰਕੀਟੈਕਚਰ ਇਦਾਂ ਹੁੰਦਾ ਕਿ ਤੁਹਾਨੂੰ ਕਾਫੀ ਓਪਨ ਐਂਡਡ ਹੋ ਜਾਂਦਾ ਕਿ ਤੁਸੀਂ ਨੈਰੋ ਡਾਊਨ ਨਹੀਂ ਹੁੰਦੇ ਕਿਤੇ ਤੁਸੀਂ ਜਾਣਾ। ਸੋ ਤੁਸੀਂ ਪੂਰੀ ਆਰਕੀਟੈਕਚਰ ਫੀਲਡ ਵਿੱਚ ਕੰਮ ਕਰ ਸਕਦੇ ਹੋ। ਰਾਈਟ। ਸੋ ਆਈਡੀਆ ਸਨਿਪਟਸ ਆਫ ਪੰਜਾਬ, ਮੈਂ ਤੁਹਾਡੀ ਇੱਕ ਪੋਸਟ ਪੜ੍ਹ ਰਿਹਾ ਸੀਗਾ, ਮੈਂ ਸ਼ੇਅਰ ਕਰਦਾ ਜਾਊਂਗਾ, ਜਿਸ ਦੇ ਵਿੱਚ ਜਦੋਂ ਤੁਸੀਂ ਸਾਲ ਆਪਣਾ ਪੂਰਾ ਕੀਤਾ ਤੁਸੀਂ ਕਿਹਾ ਕਿ ਮੈਂ ਕਦੀ ਸੋਚ ਨਹੀਂ ਸਕਦਾ ਕਿ ਨੈਚੁਰਲੀ ਇੰਨਾ ਜ਼ਿਆਦਾ ਪੋਪੂਲਰ ਇਹ ਸਬਜੈਕਟ ਹੋ ਜਾਏਗਾ। ਇੱਧਰ ਨੂੰ ਸਿੱਖ ਆਰਟ ਵੱਲ ਨੂੰ, ਸਿੱਖ ਸਾਡਾ ਜਿਹੜਾ ਖਾਸ ਕਰਕੇ ਸਿੱਖ ਅੰਪਾਇਰ ਹੈ ਤੇ ਮਹਾਰਾਜਾ ਰਣਜੀਤ ਸਿੰਘ ਤੋਂ ਲੈ ਕੇ ਜਿਹੜੀ ਗੁਰੂ ਸਾਹਿਬਾਨ ਦੇ ਨਾਲ ਆਰਟ ਹੈ ਫਾਰਮ, ਉਸ ਦੇ ਨਾਲ ਇੱਧਰ ਨੂੰ ਕਿੱਦਾਂ ਇੰਟਰਸਟ ਜਾ ਗਿਆ? ਸੋ ਲੱਕਲੀ ਮੇਰਾ ਸ਼ੁਰੂ ਤੋਂ ਕਾਫੀ ਪੰਜਾਬੀ ਕਮਿਊਨਿਟੀ ਜਾਂ ਪੰਜਾਬੀ ਸਕੂਲੇ ਜਾਣਾ ਆਉਂਦਾ ਸੀਗਾ ਕਾਫੀ, ਬਿਕਾਜ਼ ਮੇਰੇ ਨਾਨਾ ਜੀ ਮੈਨੂੰ ਲੈ ਕੇ ਜਾਂਦੇ ਹੁੰਦੇ ਸੀਗੇ ਐਵਰੀ ਸੈਟਰਡੇ। ਆਈ ਥਿੰਕ 6 ਸਾਲ ਪੰਜਾਬੀ ਸਕੂਲ ਲਾਏ ਹੋਣੇ ਆ। ਤੇ ਉੱਤੋਂ ਮੇਰੇ ਜਿਹੜੇ ਫਾਦਰ ਆ ਤੇ ਦਾਦਾ ਜੀ ਉਹ ਕਾਫੀ ਹਿਸਟਰੀ ਨੂੰ ਪੜ੍ਹਦੇ ਸੀਗੇ ਐਜ਼ ਦੇ ਗਰੋਨ ਅਪ। ਸੋ ਛੋਟੇ ਹੁੰਦੇ ਸਟੋਰੀਆਂ ਸ਼ੁਰੂ ਤੋਂ ਹੀ ਸੁਣਦੇ ਹੁੰਦੇ ਸੀਗੇ। ਰਾਈਟ। ਐਂਡ ਫਿਰ ਆਬਵੀਅਸਲੀ ਜੇ ਤੁਸੀਂ ਸੁਣਨੀਆਂ ਇਹ ਗੱਲਾਂ ਫਿਰ ਤੁਹਾਨੂੰ ਹੌਲੀ ਇੰਟਰਸਟ ਪੈਣ ਲੱਗ ਪੈਂਦਾ ਇਹਦੇ ਚੀਜ਼ਾਂ ਦੇ ਵਿੱਚ। ਰਾਈਟ। ਸੋ ਤੁਹਾਡੇ ਦਾਦਾ ਜੀ ਜਿਹੜੇ ਆ, ਹੀ ਇਜ਼ ਐਕਚੁਅਲੀ ਵਨ ਆਫ ਦ ਮੇਨ ਗਾਇਜ਼, ਕਾਫੀ ਇਨਫੋਰਮਡ, ਪੜ੍ਹੇ ਲਿਖੇ ਮੈਂ ਜਾਣਦਾ ਸਰਦਾਰ ਨੇ। ਤੇ ਸੋ ਅੱਜ ਜਿੱਥੇ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਮਨਾ ਰਹੇ ਆ, ਨੈਚੁਰਲੀ ਤੁਸੀਂ ਪੋਸਟ ਉਸ ਦੇ ਉੱਤੇ ਵੀ ਜੀ। ਸੋ ਉਸ ਦੇ ਵਿੱਚ ਜਿਹੜੀ ਤੁਸੀਂ ਆਰਟ, ਚਲੋ ਇੱਥੋਂ ਹੀ ਸ਼ੁਰੂ ਕਰ ਲੈਂਦੇ ਹਾਂ। ਸੋ ਆਮ ਤੌਰ 'ਤੇ
ਆਪਾਂ ਦੇਖਦੇ ਹਾਂ ਕਿ ਤਸਵੀਰਾਂ ਜਿਹੜੀਆਂ ਜਨਰਲ ਜਨੇਰਿਕ ਸੋਭਾ ਸਿੰਘ ਦੀ ਤਸਵੀਰ ਆ, ਆਮ ਤੌਰ ਦੇ ਉੱਤੇ ਉਹ ਤੇ ਉਸਦੇ ਹੁਣ ਮੈਂ ਕਹੂੰਗਾ ਮੋਡੀਫਾਈਡ ਰੂਪ ਬਹੁਤ ਬਣ ਚੁੱਕੇ ਆ। ਦੇयर इज ਲੋਟ ਆਫ ਡਿਫਰੈਂਟ ਵਰਜ਼ਨਸ। ਸੋ ਇਸ ਨੂੰ ਲੈ ਕੇ ਜਿਹੜੀ ਤੁਸੀਂ ਇਹ ਆਰਟ ਅੱਜ ਸ਼ੇਅਰ ਕੀਤੀ, ਇਸ ਦੇ ਬਾਰੇ ਥੋੜਾ ਜ਼ਰੂਰ ਦੱਸਣਾ। So I think people kind of ਚਿੱਤਾ ਬੁਲਾ ਦਿੰਦੇ ਕਿ ਸੋਭਾ ਸਿੰਘ ਤੋਂ ਪਹਿਲਾਂ ਵੀ ਕਾਫੀ ਆਰਟਿਸਟ ਹੁੰਦੇ ਸੀਗੇ ਜੀ। ਸੋ ਹਰੇਕ ਸਟਾਈਲ ਆਫ ਆਰਟ ਦਾ ਓਨ ਤਰੀਕਾ ਹੁੰਦਾ ਹੈ। ਸੋ ਅ ਲੋਟ ਆਫ ਜਿਹੜੇ ਗੁਰੂ ਨਾਨਕ ਦੇਵ ਜੀ ਦੀਆਂ ਪੇਂਟਿੰਗਸ ਹੁੰਦੀਆਂ ਸੀਗੀਆਂ, ਉਹ ਜਿਹੜੇ ਜਨਮ ਸਾਖੀਆਂ ਰਿਚਨ ਹੁੰਦੀਆਂ ਸੀਗੀਆਂ, ਉਹਨਾਂ ਵਿੱਚੋਂ ਲੈਂਦੇ ਹੁੰਦੇ ਸੀਗੇ। ਸੋ ਦ ਅਰਲੀਐਸਟ ਜਿਹੜੇ ਜਨਮ ਸਾਖੀਆਂ ਦੇ ਵਿੱਚੋਂ ਪੇਂਟਿੰਗਸ ਸਿਮਿਲਰ ਲੁੱਕ ਟੂ ਜਿਹੜੀ ਆਹ ਪੋਸਟ ਹੈ ਦੱਸਦੀ। Yeah, so a lot of them had like he'd always be accompanied by Mardana. Ji. And you can see that on the painting there as well. So ਇਦਾਂ ਨਹੀਂ ਹੁੰਦਾ ਕਿ ਇੱਕੋ ਹੀ ਤਰੀਕਾ ਹੁੰਦਾ, ਆਰਟਿਸਟ ਨੇ ਆਪਣੇ own ਤਰੀਕੇ ਨਾਲ ਬਣਾਉਣੀ ਹੁੰਦੀ। ਇਦਾਂ ਤਾਂ ਕਹਿ ਨਹੀਂ ਸਕਦੇ ਕਿ ਗੁਰੂ ਨਾਨਕ ਦੇਵ ਜੀ ਇਹ ਲੁੱਕ ਸੀਗੀ, ਬਟ ਜਿਹੜੇ ਆਰਟਿਸਟ ਸੀ ਉਹਨਾਂ ਨੇ ਵੀ ਕਿਤੋਂ ਦੇਖ ਕੇ ਬਣਾਈ ਹੁੰਦੀ। but because we don't have any contemporary paintings of Guru Nanak Dev Ji, but everyone has their own idea on how he might look. ਬਿਊਟੀਫੁਲ। ਸੋ ਮੈਨੂੰ ਲਵਜੀਤ ਦੱਸਣਾ ਕਿ ਇਸ ਤੋਂ ਬਾਅਦ ਨੈਚੁਰਲੀ ਮੈਂ ਤੁਹਾਡੇ ਜੇ ਪੇਜ ਦੇ ਵਿੱਚ ਐਕਸਪਲੋਰ ਕਰਦਾ ਜਾਵਾਂ ਤੇ ਬਹੁਤ ਪੇਂਟਿੰਗਸ ਦੇ ਵਿੱਚ ਜਿਵੇਂ ਹੁਣ ਅਸੀਂ ਦੇਖ ਰਹੇ ਹਾਂ ਸਰਦਾਰ ਚੜ੍ਹ ਸਿੰਘ ਤੇ ਮਹਾ ਸਿੰਘ ਸ਼ੁਕਰ ਚੱਕਰੀਆ ਮਿਸਲ ਦੇ ਵਿੱਚ, ਜਿਨ੍ਹਾਂ ਨੇ ਫਿਰ ਜਿੱਥੋਂ ਮਹਾਰਾਜਾ ਰਣਜੀਤ ਸਿੰਘ ਜਿਹੜਾ ਉਹਨਾਂ ਦੀ ਜਿਹੜੀ ਫਿਰ ਚੜ੍ਹਾਈ ਹੁੰਦੀ ਹੈ। ਸੋ ਇਸ ਸਬਜੈਕਟ ਕਾਫੀ ਵੱਡਾ ਵਰਸਟਾਈਲ ਹੈ। ਹੁਣ ਖਾਸ ਕਰਕੇ ਇੰਗਲੈਂਡ ਦੇ ਵਿੱਚ ਵੀ ਇਸ ਦੇ ਉੱਤੇ ਬੜਾ ਵਰਕ ਹੋ ਰਿਹਾ। ਤੇ ਸੋ ਟੈਲ ਅਸ ਮੋਰ ਅਬਾਊਟ ਕਿ ਹੁਣ ਤੱਕ ਤੁਸੀਂ ਰਿਸਰਚ ਦਾ ਜਿਹੜਾ ਪੈਟਰਨ ਹੈ ਉਹ ਕੀ ਰੱਖਿਆ ਹੈਗਾ। So I would say that a lot of the inspiration comes from looking at art collections and oho kitho apni jalande hai. So luckily ke jida page grow hui gaya, reach ਵੀ ਵੱਧਦੀ ਗਈ ਤੇ ਫਿਰ ਤਾਂ ਲੋਕਾਂ ਨਾਲ ਤੁਸੀਂ ਕਨੈਕਟ ਹੋ ਸਕਦੇ ਆ। ਜਿੱਦਾਂ ਕਹਿ ਲਓ ਫਿਰ ਜੇ ਕੋਈ ਕਲੈਕਟਰ ਨਾਲ ਇਨ ਟੱਚ ਆ, ਉਹ ਦੱਸ ਦੂਗਾ ਕਿ ਆਹ ਬੈਸਟ ਪਲੇਸ ਟੂ ਲੁੱਕ ਆ। ਹੁਣ ਆਪਾਂ ਖਰੀਦਣੇ ਤਾਂ ਹੈ ਨਹੀਂ, ਬਟ ਐਟਲੀਸਟ ਆਪਾਂ ਦੇਖ ਤਾਂ ਸਕਦੇ ਕਿ ਉਹ ਆਰਟ ਕਿੱਥੋਂ ਖਰੀਦਦੇ ਆ। ਸੋ a lot of the ਜਿੱਦਾਂ ਜਨਮ ਸਾਖੀਆਂ they go on auction in the UK. So auction ਦੇ ਵਿੱਚੋਂ ਫਿਰ ਤੁਸੀਂ ਇਮੇਜਸ ਦੇਖ ਸਕਦੇ ਕਿ ਆਹ ਇਮੇਜ ਇੱਥੋਂ ਲੈਣੀ ਆ, ਜਾਂ ਕਿਹੜੇ ਜਿੱਦਾਂ ਹੁਣ ਆਰਟ ਗੈਲਰੀ ਦੇ ਵਿੱਚੋਂ ਕਿਹੜੀ ਆਰਟ ਗੈਲਰੀ ਨੂੰ ਵੇਚਦੇ ਆ। ਔਰ ਜ਼ਿਆਦਾਤਰ UK ਦੇ ਵਿੱਚ ਆ, because a lot of the paintings ਉੱਧਰ ਨੂੰ ਚੱਲ ਗਈਆਂ ਸੀਗੀਆਂ after the empire. So that was always a starting point. ਉੱਥੇ ਕਾਫੀ ਆਰਟ ਵੀ ਆਇਆ। ਸੋ ਨੈਚੁਰਲੀ ਮੈਂ ਜਦੋਂ 3 ਵਾਰ ਮੈਂ ਪਾਕਿਸਤਾਨ ਜਾਇਆ ਤੇ ਲਾਸਟ ਟਾਈਮ ਮੈਂ ਫਕੀਰ ਖਾਨੇ ਗਿਆ ਤੇ ਉੱਥੇ ਬਹੁਤ ਸਾਡਾ ਜਿਹੜਾ ਓਰੀਜਨਲ ਵਰਕ ਉਹਨਾਂ ਦੀ ਕਲੈਕਸ਼ਨ ਦੇ ਵਿੱਚ ਹੈ। ਇਨਫੈਕਟ ਸਭ ਕੁਝ ਠੀਕ ਰਿਹਾ ਤਾਂ ਅਸੀਂ ਉਹਨਾਂ ਨੂੰ ਜਿਹੜਾ ਵਿਸਾਖੀ ਦੇ ਉੱਤੇ ਇੱਥੇ ਸੱਦ ਰਹੇ ਐਂਡ ਵਿਦ ਸਮ ਆਫ ਹਿਜ਼ ਓਰੀਜਨਲ ਵਰਕ ਸਾਰਾ ਆਪਾਂ ਸ਼ੇਅਰ ਕਰਾਂਗੇ। ਸੋ ਇਸ ਦੇ ਵਿੱਚ ਯੂਨੀਕ ਹੁਣ ਡਿਫਰੈਂਟ ਇੰਡੀਵਿਜੂਅਲ ਤੇ ਇੰਸਟੀਟਿਊਸ਼ਨਸ ਸਿੱਖ ਆਰਟ ਦੇ ਵਿੱਚ ਜਿਹੜੇ ਉਹ ਕਲੈਕਸ਼ਨਾਂ ਵੱਲ ਨੂੰ ਤੁਰ ਪਿਆ, ਜਿੱਥੇ ਕਿ ਉਹਨਾਂ ਨੇ ਹੁਣ ਆਕਸ਼ਨਸ ਤੋਂ ਵੀ ਖਰੀਦ ਕੇ ਜਾਂ ਉਹ ਅਕਵਾਇਰ ਕਰਕੇ। ਸੋ ਟੈਲ ਅਸ ਮੋਰ ਅਬਾਊਟ ਦੈਟ। ਸੋ ਆਈ ਥਿੰਕ one of the first main people to start doing was Narinder Singh Company. Haji. And from America, ਜਿਨ੍ਹਾਂ ਨੇ ਜਿਹੜੀ fiber optic ਹੈ ਉਸ ਦਾ ਕੀਤਾ। ਹਾਂਜੀ। So clearly ਕਿ ਉਹਨਾਂ ਨੇ ਕਾਫੀ ਆਪਣੇ ਆਪ ਨੂੰ establish ਕੀਤਾ ਤੇ ਉਹਨਾਂ ਨੇ ਫਿਰ ਸੋਚਿਆ ਕਿ ਚਲੋ ਆਪਣੇ ਜਿਹੜੀ ਵਿਰਾਸਤ ਹੈ heritage ਆ ਉਹਨੂੰ ਥੋੜੀ safeguard ਕਰੀਏ। So ਉਹਨਾਂ ਨੇ ਸ਼ੁਰੂ ਕੀਤਾ ਸੀਗਾ। So I could tell you that a lot of the collectors nowadays take inspiration from ਨਰਿੰਦਰ ਸਿੰਘ। ਉਹਨਾਂ ਨੇ ਫਿਰ ਬੁੱਕ ਜਿਹੜੀ ਇੱਕ ਬੜੀ ਇੰਟਰਸਟਿੰਗ ਆਰਟਸ ਆਫ ਪੰਜਾਬ ਆਈ ਥਿੰਕ ਤੇ ਉਹ ਸਾਡੇ ਕੋਲ ਵੀ ਉਹਦੀ ਕਾਪੀ ਹੈਗੀ ਆ। ਇਟਸ ਵਨ ਆਫ ਆਰ ਪ੍ਰਾਈਸ ਪੋਜੀਸ਼ਨਸ ਤੇ ਉਹ ਰਿਲੀਜ਼ ਕੀਤੀ। ਸੋ ਨਾਲ ਫਿਰ ਇੱਧਰ ਇੰਗਲੈਂਡ ਦੇ ਵਿੱਚ ਵੀ 2-3 ਜਿਹੜੇ ਕਲੈਕਟਰਸ ਬਹੁਤ ਇੱਥੇ ਵਰਕ ਕਰ ਰਹੇ ਆ। ਹਾਂਜੀ। ਸੋ ਤੁਸੀਂ ਉਹਨਾਂ ਨਾਲ ਟੱਚ ਰਹਿੰਦੇ ਆ ਆਪਣੇ ਜਿਹੜੀ ਖਾਸ ਕਰਕੇ ਪੁਰਾਣੇ ਮਿਊਰਲਸ ਤੋਂ ਲੈ ਕੇ ਮੈਂ ਦੇਖਿਆ
ਕਿਉਂਕਿ ਵੱਖ-ਵੱਖ ਤਰ੍ਹਾਂ ਦੀ ਪੇਂਟਿੰਗਸ ਹੈ। ਇੱਕ ਤਾਂ ਜਿਹੜੀ ਦੀਵਾਰਾਂ ਦੇ ਉੱਤੇ ਉਸ ਤੋਂ ਲੈ ਕੇ ਜਿਹੜੀ ਅਸਲ ਦੇ ਵਿੱਚ ਇੱਕ ਭਾਵੇਂ ਉਸ ਸਮੇਂ ਕੋਈ ਟਰੈਵਲਰ ਸੀਗੇ, ਉਹਨਾਂ ਨੇ ਜਿਹੜੇ ਟਰੈਵਲਿੰਗ ਪੇਂਟਰ ਸੀ ਉਹਨਾਂ ਨੇ ਫਿਨਿਸ਼ ਕਾਫੀ ਪੇਂਟਿੰਗਸ ਕੀਤੀਆਂ। ਤੇ ਇਸ ਸਾਰੇ ਦੇ ਵਿੱਚ ਸਭ ਤੋਂ ਵੱਡੀ ਕਲੈਕਸ਼ਨ ਜੇ ਆਪਾਂ ਕਿਸੇ ਦਾ ਇੰਟਰਸਟ ਹੋਵੇ ਤਾਂ ਵਰਲਡ ਦੇ ਵਿੱਚ ਸਿੱਖ ਆਰਟ ਨੂੰ ਲੈ ਕੇ ਉਹ ਕਿਹਦੇ ਕੋਲ ਹੋਊਗੀ? I think ਦਵਿੰਦਰ ਸਿੰਘ ਤੂਰ ਉਹਦੇ ਕੋਲ ਇੰਸਟਾਗ੍ਰਾਮ ਪੇਜ ਤੇ ਉਹ ਅਨਲਾਈਕ ਕੋਈ ਕਲੈਕਟਰ ਹੁੰਦੇ ਕਿ ਉਹ ਆਪਣੀ ਚੀਜ਼ਾਂ ਦਿਖਾਉਣਾ ਨਹੀਂ ਚਾਹੁੰਦੇ ਹੁੰਦੇ ਕਿ ਮੈਂ ਖਰੀਦੀਆਂ ਜਾਂ ਕਿ ਮੇਰੇ ਲਈ ਆ, ਬਟ ਉਹ ਸਾਰਾ ਕੁਝ ਆਨਲਾਈਨ ਪਬਲਿਸ਼ ਕਰਦੇ ਆ। ਸੋ I think ਉਹ best place to start ਆ। and ਉਹਦੇ ਕੋਲ ਕਾਫੀ big collection ਆ, ਉਹ photographs, paintings, not only that ਉਹ ਕਿ objects ਵੀ buy ਕਰਦੇ ਆ। ਸੋ ਉਹਨਾਂ ਕੋਲ wide variety ਆ। ਸੋ ਨਿਊਜ਼ੀਲੈਂਡ ਦੇ ਵਿੱਚ ਨੈਚੁਰਲੀ ਤੁਸੀਂ ਇੱਥੇ ਬੈਠੇ ਮਿਡਲ ਆਫ ਨੋਵੇਅਰ, ਤੁਸੀਂ ਇਹ ਇੰਟਰਸਟ ਨੂੰ ਜਿਹੜਾ ਗਾਂ ਡਿਵੈਲਪ ਕੀਤਾ। ਸੋ ਫਾਰ ਤੁਹਾਡੀ ਜਰਨੀ ਦੇ ਵਿੱਚ ਕੀ ਮੁਸ਼ਕਲ ਆਈਆਂ? ਮੁਸ਼ਕਲ ਤਾਂ ਇਹ ਆ ਕਿ ਆਪਾਂ ਨਿਊਜ਼ੀਲੈਂਡ ਦੇ ਵਿੱਚ ਆ ਬਿਕਾਜ਼ although ਇੱਥੇ ਪੰਜਾਬੀ ਆਏ ਆ 1890s ਤੋਂ I think ਸ਼ੁਰੂ ਹੋ ਗਏ ਸੀਗੇ, or maybe even a bit earlier, but established is ਹੋਣ ਲਈ ਕਾਫੀ ਟਾਈਮ ਲੱਗ ਗਿਆ ਸੀਗਾ ਬਿਕਾਜ਼ ਕਮਿਊਨਿਟੀ ਜ਼ਿਆਦਾ ਸਮੋਲ ਸੀਗੀ ਤੇ ਔਖਾ ਸੀਗਾ ਇੱਥੇ ਹੋਣਾ। ਸੋ ਉਹਦੇ ਕਰਕੇ ਇੰਨਾ ਜਿਹੜਾ ਹੈਰੀਟੇਜ ਆ ਉਹ ਇੱਥੇ ਹੋਣਾ ਔਖਾ ਰਿਹਾ। ਉਤੋਂ ਕਿ ਅਦਰ ਸਾਈਡ ਆਫ ਦ ਵਰਲਡ ਆ, ਤੁਸੀਂ ਜੇ ਜਦੋਂ ਗੋਰਿਆਂ ਦਾ ਏਦਾਂ ਹੋਇਆ ਸੀਗਾ ਕਿ ਜਦੋਂ ਇੰਡੀਪੈਂਡੈਂਸ ਹੋ ਗਈ ਉਹਨਾਂ ਨੇ ਤਾਂ ਸੌਖਾ ਆਪਣਾ ਸਮਾਨ ਚੱਕ ਕੇ ਲੈ ਗਏ ਉੱਧਰ ਨੂੰ, ਇੱਧਰ ਨੂੰ ਘੱਟ ਆਏ। ਸੋ ਦੈਟਸ ਦ ਬਿਗੇਸਟ ਪ੍ਰੋਬਲਮ ਇਹ ਹੈ ਕਿ ਇੱਥੇ smaller community karke thode harder to find things, but I think the way the community is going and it's growing, I think it kafi like it's a good base that it can start। te apni community de vich ithe naturally ਨਿਊਜ਼ੀਲੈਂਡ ਦੇ ਵਿੱਚ ਇਸ ਦਾ ਇੰਟਰਸਟ ਤੇ ਓਵਰਆਲ ਤੁਹਾਡੇ ਤੁਹਾਨੂੰ ਕਿਸ ਤਰ੍ਹਾਂ ਦੀ ਫੀਡਬੈਕ ਮਿਲਦੀ ਹੈ? ਇੱਥੇ ਤਾਂ ਕਾਫੀ ਗੁੱਡ ਫੀਡਬੈਕ ਮਿਲਦੀ, ਕੁਝ ਮੈਨੂੰ ਕੋਈ ਮਿਲਿਆ ਨਹੀਂ ਹੈ ਜੇ ਕਿ ਜਿਹੜਾ ਸਿਮਿਲਰ apart from ਜਿਹੜੇ ਰੇਡੀਓ ਸਪਾਈਸ ਤੇ ਹੈਗਾ ਹਰਜੋਤ I think his name, but apart from ਮੈਨੂੰ ਇੱਥੇ ਕੋਈ ਮਿਲਿਆ ਨਹੀਂ ਹੈਗਾ ਜਿਹੜੇ ਸਿਮਿਲਰ ਫੀਲਡ ਦੇ ਵਿੱਚ ਕੋਈ ਕੰਮ ਕਰਦਾ ਹੋਊਗਾ। So it's kind of brand new for everybody। Right, so ਪੰਜਾਬ ਤੋਂ ਹੈ ਤੇ ਰੋਆ ਟੀਮ ਸਾਡਾ ਜਿਹੜਾ ਅਸੀਂ ਇੱਥੇ ਸਾਰੇ ਰਨ ਕਰਦੇ ਹਾਂ ਉਸ ਦੇ ਵਿੱਚ ਜਿਹੜੇ ਸਹਾਈ ਨੇ ਸਾਡੇ ਇੱਥੇ ਬੜੇ ਹੋਣਹਾਰ ਰਿਸਰਚਰ ਉਹਨਾਂ ਦਾ ਜ਼ਿਕਰ ਹੋ ਰਿਹਾ ਸੀ। ਨਾਲ ਦੇ ਨਾਲ ਜਿਹੜੀਆਂ ਆਪਣੇ ਕਿਉਂਕਿ ਆਪਣਾ ਵੀ ਬ੍ਰਿਟਿਸ਼ ਕਲੋਨੀਅਲ ਲੈਗੇਸੀ ਇੱਥੇ ਨਿਊਜ਼ੀਲੈਂਡ ਦੇ ਵਿੱਚ ਆਉਂਦੀ ਆ। ਸੋ ਲਵਜੀਤ, ਜਿੱਦਾਂ ਡਨੀਡਨ ਜਿਹੜੀ ਮਿਊਜ਼ੀਅਮ ਆ ਉੱਥੇ ਵੀ ਆਈਵ ਸੀਨ ਜਿਹੜੇ ਐਕਸਚੇਂਜਸ ਰੋਪੜ ਦੇ ਵਿੱਚ ਹੋਏ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਟ੍ਰੀਟੀ ਦੇ ਦੌਰਾਨ। ਸੋ ਨਿਊਜ਼ੀਲੈਂਡ ਦੇ ਵਿੱਚ ਕਲੈਕਸ਼ਨ ਕਿੱਥੇ ਪਈ ਹੈ ਇਸ ਟਾਈਮ? ਜਿੰਨਾ ਤਾਂ ਮੈਨੂੰ ਲੱਭਿਆ ਆ ਉਹਨਾਂ ਕੁ ਆਕਲੈਂਡ ਆਰਟ ਗੈਲਰੀ ਦੇ ਵਿੱਚ ਹੈਗੇ ਇਹਨਾਂ ਕੋਲ ਜਿਹੜੇ ਪੇਂਟਿੰਗਸ ਔਨ ਐਕਸਪੋ ਹੋਣੇ ਆ। ਤੇ ਇੱਕ ਸੀਗਾ ਪ੍ਰੋਫੈਸਰ ਮੈਕਲਾਉਡ, ਉਹਨਾਂ ਕਰਕੇ I think ਡਨੀਡਨ ਦੇ ਓਟਾਗੋ ਦੇ ਲਾਗੇ ਹੈਗਾ ਥੋੜੇ ਜਿਹਾ ਦੇ ਬੁੱਕਸ, ਉਹਨਾਂ ਨੇ ਕਾਫੀ ਬੁੱਕਸ ਲਿਖੀਆਂ ਸੀਗੀਆਂ। ਸੋ ਉੱਥੇ ਕਿ ਥੋੜੇ ਹੈਗੇ ਥੋੜੇ ਦੂਰ ਪੈਂਦਾ ਇੱਥੋਂ, ਪਰ ਇਹੀ ਦੋ ਜਗ੍ਹਾ ਮੈਨੂੰ ਜ਼ਿਆਦਾ ਲੱਭੀਆਂ। ਰਾਈਟ, ਸੋ ਤੁਸੀਂ ਗੱਲ ਕੀਤੀ ਫਿਰ ਨੈਚੁਰਲੀ ਮੈਂ ਜਦੋਂ ਤੁਹਾਡੇ ਨਾਲ ਸ਼ੁਰੂਆਤ ਦੇ ਵਿੱਚ ਕਰ ਰਿਹਾ ਸੀ। ਸੋ ਨਿਊਜ਼ੀਲੈਂਡ ਦੇ ਵਿੱਚ ਆਕਲੈਂਡ ਦੇ ਵਿੱਚ ਜਿਹੜੀ ਆਰਟ ਗੈਲਰੀ ਆ ਉਸ ਦੇ ਵਿੱਚ ਉਹਨਾਂ ਨੇ ਕਿੱਦਾਂ ਇਹ ਐਕਵਾਇਰ ਕੀਤਾ ਜਿਹੜਾ ਸਾਰਾ ਇਹ ਜਿਹੜਾ ਹੈਪਨ ਟੂ ਬੀ ਕਿ ਉਹਨਾਂ ਕੋਲ ਕਲੈਕਸ਼ਨ ਐਜ਼ ਅ ਸਟਾਰਟਿੰਗ ਪੁਆਇੰਟ ਸੀ ਜੋ ਤੁਸੀਂ ਆਈਡੈਂਟੀਫਾਈ ਕੀਤੀ? ਟੈਲ ਅਸ ਮੋਰ ਅਬਾਊਟ ਦੈਟ। ਇਹ ਕਿੱਦਾਂ ਹੋਇਆ ਇਹ ਵਾਕਿਆ? ਬਿਕਾਜ਼ ਮੈਂ ਵੀ ਸਰਪ੍ਰਾਈਜ਼ ਹੋਇਆ ਜਦੋਂ ਮੈਂ ਆਰਟ ਗੈਲਰੀ ਦੇ ਪੇਜ ਦੇ ਉੱਤੇ ਜਾ ਕੇ ਵਰਡ ਸਿੰਪਲ ਸਿੱਖ ਪਾਇਆ ਐਂਡ ਦੇ ਵਰ 4 ਤੋਂ 5 ਪੇਂਟਿੰਗਸ ਉੱਥੇ ਸੀਗੀਆਂ ਓਰੀਜਨਲੀ। ਸੋ ਕਾਫੀ ਇਹਨਾਂ ਨੇ ਸੋ ਇੱਕ ਸਾਲ ਹੋ ਗਿਆ ਗੱਲਬਾਤ ਕਰਦੇ ਨੂੰ ਇਸ ਟੌਪਿਕ ਦੇ ਉੱਤੇ ਤੇ ਡਿਊ ਟੂ ਲਾਈਕ ਸਰਟਨ ਰੀਜ਼ਨਸ ਪੁਸ਼ਬੈਕ ਹੋਈ ਗਿਆ। ਇੱਕ ਤਾਂ ਫਲੱਡਿੰਗ ਹੋ ਗਈ ਸੀ earlier in the year, ਉਦੋਂ ਉਸ ਤੋਂ ਬਾਅਦ ਜਸਟ
educational commitments ਆ ਗਏ ਸੀ ਉਹਦੇ ਕਰਕੇ pushback ਹੋਣਾ ਪਿਆ but ਉਹਨਾਂ ਨੂੰ ਆਪ ਨਹੀਂ ਪਤਾ actually ਉਹਨਾਂ ਕੋਲ ਕਿੱਦਾਂ paintings ਆਈਆਂ ਇੰਨਾ ਪਤਾ ਕਿ someone donated them but ਕਦੀ ਲੋਕੀ ਏਦਾਂ ਵੀ ਕਰ ਲੈਂਦੇ ਉਹਨੇ ਕਿਹਾ ਸੀ the head woman she said that ਉਹ ਕਹਿ ਦਿੰਦੇ ਆ ਕਿ ਅਸੀਂ ਦੇ ਦਿੰਦੇ ਤੁਹਾਨੂੰ ਤੇ ਫਿਰ ਅਸੀਂ ਚੱਕਰ ਆ ਜਾਊਂਗੇ maybe ਪਰ ਫਿਰ ਚੱਕਰ ਨਹੀਂ ਹੁੰਦੇ or some people ਉਦਾਂ donate ਕਰ ਦਿੰਦੇ ਆ so there is no documented ਆਪਣੇ ਜਿਹੜੀ submission ਜਿਹੜੀ ਉਹਨਾਂ ਦੀ ਗੈਲਰੀ ਉਹਨਾਂ ਦੀ ਕਲੈਕਸ਼ਨ ਵਿੱਚ ਕਿ ਕਿਵੇਂ ਉਹ ਫੋਟੋਜ਼ ਆਈਆਂ ਜਿਹੜੀਆਂ ਪੇਂਟਿੰਗਸ ਆਈਆਂ ਇਹ ਨਹੀਂ ਕੁਛ ਹੈਗਾ ਬਟ ਇੱਕ ਪੇਂਟਿੰਗ ਦੇ ਪਿੱਛੇ ਇੱਕ ਗੋਲੇ ਦਾ ਨਾਂ ਲਿਖਿਆ ਆ ਥੌਮਸਨ ਬਟ ਉਹ ਨਾ ਉਹਨਾਂ ਨੂੰ ਬੰਦਾ ਲੱਭਦਾ ਕਿਤੇ ਨਾ ਉਹ just last name ਲਿਖਿਆ ਆ ਉਹੀ that's the closest hint they have so that could be a colonial collectivist ਜਿਹੜਾ ਇਹ ਸਥਾਪਿਤ ਹੋਇਆ ਕਿ when did they acquire those paintings ਇੰਨਾ ਪਤਾ ਹੈ ਕਿ they're most likely from Tarasopia ਆਰਟ ਗੈਲਰੀ ਦੇ ਵਿੱਚ ਨਹੀਂ draw ਉਦੋਂ ਹੋਈ ਹੈ ਇਹ ਸਭ ਤੇ ਇਹ ਲਾਇਬ੍ਰੇਰੀ ਇੱਥੇ ਆਰਟ ਗੈਲਰੀ ਦੇ ਵਿੱਚ ਕਦੋਂ ਇਹ ਹੋਈ ਕਲੈਕਸ਼ਨ didn't so ਇਹ ਕਲੈਕਸ਼ਨ ਫਿਰ naturally was that exhibited or ਜਾਂ ਉਹਨਾਂ ਦੇ storage room ਦੇ ਵਿੱਚ ਸੀ storage room ਵਿੱਚ so ਜਦੋਂ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ like show ਕਰ ਸਕਦੇ ਆ ਉਹਨਾਂ ਨੂੰ I think ਪਹਿਲੀ ਵਾਰੀ vote ਆਉਣ ਦੇ ਬਾਅਦ storage ਵਿੱਚੋਂ ਕੱਢਣਾ ਪਿਆ and then I went and go met them and ਉਹਨਾਂ ਨੂੰ like very carefully ਰੱਖਦੇ ਸੀਗੇ because ਇੱਕ ਤਾਂ condition ਕਾਫੀ ਕੋਈ painting ਦੀ ਹੈਗੀ ਢੇਰ ਪਏ ਆ so they were quite careful about it because they had been in storage for I don't know how many years so were you pleasantly surprised ਤੁਹਾਨੂੰ ਪਹਿਲੋਂ ਕਿੱਦਾਂ ਪਤਾ ਲੱਗਾ ਕਿ ਉਹਨਾਂ ਕੋਲ ਇਹ ਪਈਆ ਜਿਵੇਂ ਮੈਂ word ਪਾਇਆ ਇਦਾਂ ਹੀ ਤੁਹਾਨੂੰ ਪਤਾ ਲੱਗਾ ਜਾਂ exact same way ਮੈਂ ਜਿੰਨੇ ਵੀ actually ਮੈਂ ਚਾਹੁੰਦਾ ਸੀਗਾ ਕਿ ਆਪਾਂ ਚਲੋ ਇੰਡੀਆ ਦਾ ਪੰਜਾਬ ਦਾ ਤਾਂ ਕਿੰਨਾ ਵੀ ਪੋਸਟ ਕਰ ਸਕਦੇ ਹਾਂ ਪਰ ਮੈਂ ਸੋਚਿਆ ਕਿ ਜਿਹੜਾ ਨਿਊਜ਼ੀਲੈਂਡ ਪੰਜਾਬੀ ਲਿੰਕ ਹੈ ਨਿਊਜ਼ੀਲੈਂਡ ਸਿੱਖ ਲਿੰਕ ਹੈ ਇੱਥੇ ਕੀ ਮੈਨੂੰ ਲੱਭਦਾ ਹੈ ਸੋ ਉਹਦੇ ਕਰਕੇ ਮੈਂ ਜਿੱਦਾਂ NZ ਪੰਜਾਬੀ ਜਾਂ ਪੰਜਾਬ ਸਿੱਖ ਉਹਨਾਂ ਦੇ ਜਿੰਨੇ ਵੀ ਇੱਥੇ ਆਰਟ ਗੈਲਰੀ ਸੀਗੀਆਂ ਸਾਰਿਆਂ ਤੇ ਸਰਚ ਕੀਤਾ ਤੇ ਫਿਰ ਉੱਥੋਂ ਪੇਂਟਿੰਗਾਂ ਆਈਆਂ but they weren't labeled it was ਜਿੱਦਾਂ ਉਹਨਾਂ ਨੇ ਕਿਹਾ ਸੀਗਾ ਕਿ it was like unknown royal king or ਇੱਦਾਂ ਮਤਲਬ ਕਿ ਉਹਨਾਂ ਨੇ ਜਿੱਦਾਂ ਆਪਣੇ ਆਪ ਤੋਂ ਨਾਂ ਰੱਖੇ ਸੀਗੇ because ਉਹਨਾਂ ਨੂੰ ਪੰਜਾਬੀ ਨਹੀਂ ਪੜ੍ਹਨੀ ਆਉਂਦੀ ਸੀਗੀ ਮੈਂ ਲਵਜੀਤ ਆ ਤੁਹਾਡਾ ਜਿਹੜਾ ਇੱਕ ਤੁਸੀਂ ਇੱਕ ਵਰਕ ਕੀਤਾ ਸੀ ਡਿਜ਼ਾਈਨ ਆਪਣੇ ਆਰਕੀਟੈਕਟ ਸਕੂਲ ਦੇ ਵਿੱਚ ਨੈਚੁਰਲੀ ਸੋ ਪੰਜਾਬ ਤੇ ਸਿੱਖ ਆਰਕੀਟੈਕਚਰ ਬੇਸਡ ਜਿਹੜਾ ਬਿਲਡਿੰਗਸ ਹੈਗੀਆਂ ਸੋ tell me more about this so that project was an interesting one because in master degree ਕਾਫੀ different to bachelor ਸੀ ਜਿਹੜੀ master degree ਆ ਉਹਦੇ ਵਿੱਚ ਤੁਹਾਨੂੰ a lot more freedom ਮਿਲਦੀ ਤੁਹਾਨੂੰ like ਖੁੱਲੇ ਛੱਡ ਦੇ ਕਿ ਜੋ ਤੁਸੀਂ ਕਰਨਾ ਕਰੋ ਤੇ ਫਿਰ ਇਹ ਡਿਜ਼ਾਈਨ ਸੀਗਾ ਉਹਨਾਂ ਨੇ ਕਿਹਾ ਸੀਗਾ ਕਿ ਤੁਸੀਂ consulate and community center ਬਣਾਉਣਾ ਹੈ ਆਪਣੀ ਕੰਟਰੀ ਲਈ so ਉਹਦੇ according ਜਿਹੜੇ architecture design principles ਆ of Indian architecture, Punjabi architecture, or understand that India is a very broad country. South has different architectural styles. Each religion has different architectural styles. So, unhone kaise jidda tusi karna hai kar lo. Just show me something from your culture. So, ode accordingly, main thode Haveli style consulate and community center banaya siga. Very very interesting what a concept and ਕਿੱਦਾਂ how was it received ਕਿੱਦਾਂ ਲੋਕ ਜਿਹੜੇ ਉਸ ਟਾਈਮ ਤੁਹਾਡੀ ਕਲਾਸ ਨੇ ਕਿੱਦਾਂ ਨੂੰ ਰਿਸੀਵ ਕੀਤਾ ਉਹ ਫੋਟੋ and the head teacher is very he loved it quite a bit because ਉਹਨਾਂ ਨੂੰ ਤਾਂ ਕੁਝ different ਚਾਹੀਦਾ ਹੀ ਉਹਨਾਂ ਨੇ ਤਾਂ English ਕਿੰਨਾ ਤੁਸੀਂ ਚੇਂਜ ਕਰ ਸਕਦੇ ਆ ਆਰਕੀਟੈਕਚਰ ਨੂੰ ਸੋ ਉਹਨਾਂ ਨੂੰ ਤਾਂ ਕਾਫੀ ਗੁੱਡ ਲੱਗਿਆ very interesting indeed so coming back to ਜਿਹੜਾ ਪ੍ਰੋਜੈਕਟ ਤੁਸੀਂ ਗੱਲ ਕਰ ਰਹੇ ਸੀਗੇ ਸੋ ਇਸ ਦੇ ਵਿੱਚ ਕਾਫੀ ਤੁਹਾਡਾ ਵਰਕ ਜਿਹੜਾ ਰਾਜ ਦੇ ਟਾਈਮ ਦਾ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ ਤੇ ਉਸ ਸਮੇਂ ਨੂੰ ਤੁਸੀਂ ਕਾਫੀ ਤੇ ਜਿਹੜੀਆਂ ਐਂਬਿਸ਼ਸ ਸੀਗੀਆਂ ਤੇ ਨਾਲ ਦੇ ਨਾਲ ਜਿਹੜੀਆਂ ਲੜਾਈਆਂ ਲੜੀਆਂ
ਸਿੱਖ ਮਿਸਲਾਂ ਨੇ ਉਹਨਾਂ ਦਾ ਹਿਸਟਰੀ ਜਿਹੜਾ ਤੁਸੀਂ ਇਸ ਦੇ ਵਿੱਚ ਡਾਕੂਮੈਂਟ ਕੀਤਾ ਵਰਲਡ ਓਵਰ ਇਸ ਨੂੰ ਨੈਚੁਰਲੀ ਬਿਕਾਜ਼ ਯੂ ਆਨ ਦਾ ਫੇਸ ਆਪਣੇ ਇੰਸਟਾਗ੍ਰਾਮ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਤੁਹਾਨੂੰ I would say it's majority good yeah ਕਦੀ ਕਦੀ people ਕੋ ਆਪਣੀ own perspective ਹੁੰਦਾ ਹੈ ਕਿ ਹਿਸਟਰੀ ਕਿੱਦਾਂ ਦੀ ਸੀਗੀ ਤੇ ਫਿਰ ਜਦੋਂ ਉਹਨਾਂ ਨੂੰ ਥੋੜੇ ਦੱਸੋ ਕਿ ਥੋੜੇ ਜਿਹੇ ਤੋਂ ਡਿਫਰੈਂਟ ਸੀਗੀ ਹਿਸਟਰੀ ਉਹ ਥੋੜੇ clash ਹੋ ਜਾਂਦਾ ਹੈ but I'd say like 90% or 95% has been quite good especially on the way the accounts grown and Lovejit, this is purely your interest right ਤੇ ਨੈਚੁਰਲੀ ਤੁਸੀਂ ਇਸ ਦੇ ਵਿੱਚ ਜਿਹੜਾ ਆਪਣਾ ਖਾਸ ਕਰਕੇ ਟਾਈਮ ਇਟਸ ਪਾਰਟ ਆਫ ਯੋਰ ਹੌਬੀ ਕਿ ਤੁਸੀਂ ਇਹ ਸਪੈਂਡ ਕਰਦੇ ਆ ਰਾਈਟ ਇਜ਼ that would that be correct ਹਾਂਜੀ so it's like a luckily art and architecture are always connected but it's like a little break away from architecture so accounted they should ਹੋਇਆ ਸੀਗਾ right ਕਿ like I love architecture, don't get me wrong, but yes. sometimes you need other hobbies as well to yes. balance out everything. Yes. So, ਇੱਦਾਂ ਮੈਂ ਸੋਚਿਆ ਸੀਗਾ ਕਿ ਨਿਊਜ਼ੀਲੈਂਡ ਦੇ ਵਿੱਚ ਇੱਦਾਂ ਦਾ ਕੁਛ ਮੈਨੂੰ ਲੱਭਿਆ ਨਹੀਂ ਸੀਗਾ ਕਿ ਜਿਹੜੇ ਇੱਥੇ ਦੀ ਜਿਹੜੀ ਯੂਥ ਆ ਉਹਨਾਂ ਨੂੰ ਤੁਸੀਂ ਸਿਖਾਓ ਸੋ ਆਸਤੋ ਕਿ ਦੂਜਿਆਂ ਦੀ ਕਾਹਦੇ ਵੇਟ ਕਰੀ ਆਪ ਹੀ ਸ਼ੁਰੂ ਕਰ ਲੈਂਦੇ ਆ ਤੇ ਇੰਨੀ ਕੁ ਨੌਲੇਜ ਸੀਗੀ ਮੈਨੂੰ ਪਹਿਲਾਂ ਹੀ ਫਰੋਮ ਮਾਈ ਪੇਰੈਂਟਸ ਗ੍ਰੈਂਡਪੇਰੈਂਟਸ ਕਿ ਸੌਖਾ ਸ਼ੁਰੂ ਹੋ ਗਿਆ ਸੀਗਾ very interesting indeed it was especially jada Maharana Ranjit Singh that time was a glorious time for the Sikhs isn't it language wise culture wise te sara so jidi exhibition lagan ja rahi hai let's talk about that now so is de vich tell us more about ki us de vich ki dekhan nu miluga and then of course most importantly kadon a exhibition lagan ja rahi hai so people can bring their families entry kiya di so tell us all about that so agle ਐਤਵਾਰ ਨੂੰ exhibition 10:30 ਤੋਂ 12:30 ਤੱਕ the gallery opens at 10 so today the ਪਹੁੰਚਣ ਉੱਥੇ so I'm going to start the presentation off with not a lecture but like a 20-minute presentation exploring Sikh art so I was hoping to go through different Janum Sakhi art we'll get Misl period art and then where we get most of our art is the 19th century so I was going to explore those different thode change over time and then that should probably take around 20 minutes or 25 because my side in the better and then utto baad it will be a free final details working on there because a lot more people seem to be interested than I initially thought so you think there are a lot of people interested now from the response I've gotten wonderful so to the shuru kita siga I'll tell you the true story ਕਿ ਮੈਂ ਸੋਚਿਆ ਸੀਗਾ ਕਿ ਨਹੀਂ ਹੋਣਾ ਆ ਸਮਝੋ ਇੱਕ ਸਾਲ ਪਹਿਲਾਂ ਜਦੋਂ ਅਕਾਊਂਟ ਨਵਾਂ ਸ਼ੁਰੂ ਹੋਇਆ ਸੀਗਾ ਮੈਂ ਸੋਚਿਆ ਕਿ ਨਹੀਂ ਹੋਣਾ ਆ ਆਪਾਂ ਲਾਈਕ 10 ਬੰਦੇ ਲੈ ਜੰਨਾ ਆ ਤੇ ਮੈਂ ਸੋਚਿਆ ਸੀਗਾ ਪਹਿਲਾਂ 10 ਕਿੱਦਾਂ ਲੈ ਕੇ ਜਾਣੇ ਆ ਕਿ ਕੁਝ ਪਤਾ ਨਹੀਂ ਹੁੰਦਾ ਕਿ ਕਿੰਨੇ ਲੋਕ ਐਕਚੁਅਲੀ ਵਾਂਟ ਟੂ ਟੇਕ ਆਊਟ ਦ ਟਾਈਮ ਤੇ ਫਿਰ ਹੌਲੀ ਹੌਲੀ ਹੋਇਆ ਕਿ 10 ਤੋਂ 20 ਹੋ ਗਏ ਬਟ ਉਹ ਕਹਿੰਦੇ ਸੀ ਕਿ ਆਪਾਂ ਹੁਣ ਫਿਟ ਇਨ ਕਿੱਦਾਂ ਕਰਨਾ ਹੈ 20 ਬੰਦੇ ਇੰਨੀ ਛੋਟੀ ਜਗ੍ਹਾ ਦੇ ਵਿੱਚ ਤੇ ਫਿਰ ਮੈਂ ਕਿਹਾ ਕਿ ਆਪਾਂ ਕੋਲ 2 ਘੰਟੇ ਆ ਮੈਂ 10 ਬੰਦੇ ਪਹਿਲੇ ਘੰਟੇ ਵਿੱਚ ਲੈ ਜਾਊਂਗਾ ਤੇ 10 ਬੰਦੇ including me ਮਤਲਬ ਕਿ 9 ਇੱਕ ਵਾਰੀ 9 ਦੂਜੀ ਵਾਰੀ ਤੇ ਫਿਰ ਉਹ ਕਹਿੰਦੇ ਚਲੋ ਏਦਾਂ ਠੀਕ ਆ ਤੇ ਫਿਰ it got quite close to happening in flooding I think March ਦੇ ਵਿੱਚ ਹੋਈ ਸੀਗੀ so the weekend ਜਿਹੜੀ flooding ਹੋਈ ਸੀਗੀ ਉਸ ਹਫਤੇ ਜਾਣਾ ਸੀਗਾ but ਉਹਨਾਂ ਦੇ ਜਿਹੜੇ storage ਸੀਗਾ ਉਹ ਥੋੜੇ flooded ਹੋ ਗਿਆ ਸੀਗਾ ਉਹਦੇ ਕਰਕੇ ਉਹਨਾਂ ਕੋਲ too much to take care of so they couldn't do it तो फिर pushback हो गया सीगा ते हौली जिदा साल जंदर या I talked to some friends उन्हें के मेरे आहा friend भी की ने so we've got like and I was happy to hear it's a lot of youth they're excited and then मैं kind of just held off कितना कि थोड़े on study to focus कर लिए because ये तो फिर भी side there past you know get good grades and I kept on working on it and then eventually make a chalo on last hafte make a thode poster release kar dinde a te initially jidda main kya apne cousins nu ke aajo tusi oh kende aajoge and then they started sharing the posters and even
ਜਿੱਦਾਂ ਲੱਕਲੀ ਕਿ ਨਿਊਜ਼ੀਲੈਂਡ ਦੇ ਵਿੱਚ ਵੀ ਕਾਫੀ ਫੋਲੋਇੰਗ ਆ, ਉਹ ਜਿਨ੍ਹਾਂ ਨੂੰ ਕੁਝ ਕਿਹਾ ਵੀ ਨਹੀਂ ਸੀਗਾ ਉਹ ਵੀ ਸ਼ੇਅਰ ਕਰਨ ਲੱਗ ਪਏ, ਤੇ ਫਿਰ ਹੌਲੀ ਹੌਲੀ ਜਿੱਦਾਂ ਮੈਸੇजेस ਆਉਣ ਲੱਗ ਪਏ ਜਾਂ ਜਾਣ ਪਛਾਣ ਦੇ ਕਹਿੰਦੇ ਕਿ ਅਸੀਂ ਵੀ ਹੋਣਾ ਚਾਹੁੰਦੇ ਆ, ਤੇ ਫਿਰ ਉਹਦੇ ਕਰਕੇ ਹੁਣ ਕਾਫੀ numbers ਵੱਧ ਗਏ ਆ। So in one sitting you be able to accommodate how many ਕਿੰਨੇ ਲੋਕ ਆ ਸਕਦੇ ਆ? In the seminar there's 125 seats or something. ਅੱਛਾ। So ਉਹਦੇ ਲਈ ਤਾਂ ਠੀਕ ਆ। ਤੇ ਆਰਟ ਐਗਜ਼ੀਬਿਸ਼ਨਸ ਇਦਾਂ ਹੁੰਦੀਆਂ ਆ ਕਿ ਜ਼ਰੂਰੀ ਨਹੀਂ ਹੈਗਾ ਤੁਹਾਨੂੰ ਉੱਥੇ ਸਾਰਾ ਟਾਈਮ ਰਹਿਣਾ ਪੈਂਦਾ ਹੈ, ਤੁਸੀਂ ਜੋ ਤੁਸੀਂ ਦੇਖਣਾ ਹੈ ਤੁਸੀਂ ਦੇਖ ਕੇ ਤੁਸੀਂ ਜਾ ਵੀ ਸਕਦੇ ਆ। Right. So I'm having a meeting with them tomorrow and ਦੇਖਦੇ ਆ ਕਿ ਕਿੱਦਾਂ ਜਿਹਦੇ batches of 10 ਕਮਰੇ ਦੇ ਵਿੱਚ ਲੈ ਕੇ ਜਾ ਸਕਦੇ ਆ, then it will be groups of 10. And then there'll be like tea and stuff like that where people can relax while they're waiting to get a turn. Otherwise ਜੇ ਜਿੱਦਾਂ ਮੈਨੂੰ ਹੁਣ ਲੱਗਦਾ ਹੈ ਕਿ ਜ਼ਿਆਦਾ ਵੱਡਾ ਹੋਣਾ ਹੈ, I might get them to shift it a bit more outside, ਤੇ ਫਿਰ ਉਹਦੇ ਵਿੱਚ ਥੋੜੀ ਜਿਹੀ ਹੋਰ ਜਗ੍ਹਾ ਮਿਲਦੀ ਹੈ ਤੇ ਫਿਰ ਲੋਕੀ walk in walk out ਕਰ ਸਕਦੇ ਆ। Okay, but then it becomes a rotational ਜਿਹੜਾ exhibition. So ਇਸ ਦੇ ਵਿੱਚ naturally overall interest ਤੁਸੀਂ ਦੱਸ ਰਹੇ already ਕਾਫੀ ਵਧਿਆ, and it's the youth who are very interested, ਤੇ ਤੁਸੀਂ naturally ਇਸ ਦੇ ਵਿੱਚ expectation. So it's just only for one day, and from what time to what time? 12:30, right? And then is there a plan to move this to other cities? ਇੰਨੀ ਦੂਰ ਤਾਂ ਸੋਚਿਆ ਹੈ ਨਹੀਂ, ਬਟ ਉਹਨਾਂ ਨੇ ਕਿਹਾ ਸੀਗਾ ਕਿ ਜਿੱਦਾਂ ਉਹ ਐਕਚੁਅਲੀ ਲੱਭਦੇ ਆ ਲੋਕੀ ਜਿਹੜਾ ਉਹਨਾਂ ਨੂੰ different demographics ਨੂੰ ਹਿੱਟ ਕਰ ਸਕਦੇ ਆ। Yes. So ਉਹ ਕਹਿੰਦੇ ਸੀਗੇ we'd love to do more. Yes. So ਜਿੱਦਾਂ even if it's just like ਹਰੇਕ ਸਾਲ ਇੱਕ ਕਰਨਾ, or ਜਿੱਦਾਂ ਕਹਿੰਦੇ ਸੀ ਜਿੱਦਾਂ ਦੀਵਾਲੀ ਦੇ time you could easily do an exhibition, and then ਫਿਰ ਉਸ ਤੋਂ ਬਾਅਦ ਦੇਖਦੇ ਆ, because depending ਹੁੰਦਾ ਕਿ library ਕਿੰਨੀ the art gallery, sorry, ਕਿੰਨੀ accessible ਹੈ and how easily they can move their valuable artwork around. Indeed. Very interesting talk, Lovejit. ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ, and you know, I personally think there's more work to be done in this field, and ਬੜੀ ਖੁਸ਼ੀ ਹੋਈ ਨਿੱਜੀ ਤੌਰ ਦੇ ਉੱਤੇ ਮੈਨੂੰ ਜਦੋਂ ਮੈਨੂੰ ਫਾਰਵਰਡ ਇਹ ਜਿਹੜਾ ਸੀਗਾ naturally ਤੁਹਾਡੇ ਵਾਂਗੂ ਹੀ keen interest ਰੱਖਣ ਵਾਲੇ ਹਰਜੋਤ ਨੇ ਫਾਰਵਰਡ ਕੀਤੀ, and we made sure it's already been shared in these Sikh Central ਜਿਹੜਾ team ਹੈਗੀ ਆ, so a lot of the gurdwaras already know about this. So at the same time it's the youth ਜਿਹੜੇ ਇੱਥੇ ਦੇ ਬੱਚੇ ਆ and the wider ਆਪਣੇ mainstream who should see this. It's for the people. So ਕਾਰ ਪਾਰਕ ਸੰਡੇ ਵਾਲਾ ਦਿਨ ਹੋਣਾ most likely, ਜਿਹੜੀ ਸਾਰਿਆਂ ਨੂੰ ਦੱਸਦੀ ਹੈ ਲੋਕੇਸ਼ਨ ਆਰਟ ਗੈਲਰੀ ਦੀ, ਜਿਹੜੀ ਬਿਲਕੁਲ ਜਿਹੜੀ ਯੂਨੀਵਰਸਿਟੀ ਆ ਆਕਲੈਂਡ ਦੀ ਉਹਦੇ ਬਿਲਕੁਲ ਨਾਲ ਹੈਗੀ ਆ, ਤੇ ਕਾਫੀ ਪ੍ਰਿੰਸੈਸ ਸਟਰੀਟ ਤੋਂ ਲੈ ਕੇ ਆਸ-ਪਾਸ ਤੁਸੀਂ ਕਾਰ ਪਾਰਕ ਬਿਲਕੁਲ ਸਾਹਮਣੇ ਜਿਹੜਾ ਕਾਰ ਪਾਰਕ ਹੈਗਾ, ਤੁਸੀਂ ਉੱਥੇ ਵੀ ਪਾਰਕ ਕਰ ਸਕਦੇ ਹੋ। Anything else you want to share, want to say? And obviously, I mean, with 130 people, ਜਿੱਦਾਂ ਤੁਸੀਂ ਕਿਹਾ, it'd be first come, first served, I guess. And in the meantime, ਜੇ ਤੁਹਾਡੇ ਨਾਲ ਕਿਸੇ ਨੇ ਸੰਪਰਕ ਕਰਨਾ ਹੋਵੇ ਲਵਜੀਤ, what's the best way? ਕਿੱਦਾਂ ਕਰ ਸਕਦੇ? I'd say the Instagram. Yeah. So ਤੁਹਾਡਾ page ਉੱਥੇ ਜਿਹੜਾ tag snippets of Punjab, and that is snippets _of Punjab, right? And very exceptional work. ਤੇ ਨਾਲ ਦੇ ਨਾਲ ਮੇਰਾ ਖਿਆਲ ਹੈ ਤੁਹਾਡੇ ਨਾਨਾ ਜੀ you know ਸੁਣ ਰਹੇ ਆ, ਦੇਖ ਰਹੇ ਆ, and obviously he's a contributor in many fields. ਚੰਗਾ ਲੱਗਾ ਕਿ ਤੁਸੀਂ ਬਹੁਤ ਹੀ ਉਸਾਰੂ ਪਾਸੇ ਆਪਣਾ ਯੋਗਦਾਨ ਪਾ ਰਹੇ ਹੋ। wish you all the best with your architectural endeavors journey ਤੇ ਤੁਹਾਡੀ master's degree ਜਿਹੜੀ ਆ, I'm sure we will see your future designs ਜਿਹੜੇ with
ਦੀ ਸਿੱਖ ਐਂਡ ਪੰਜਾਬੀ ਇਨਫਲੂਐਂਸ ਜਿਹੜਾ ਅਸੀਂ ਇੱਥੇ ਨਿਊਜ਼ੀਲੈਂਡ ਦੇ ਵਿੱਚ ਫਿਊਚਰ 'ਚ ਦੇਖਾਂਗੇ। ਤੇ ਸੇਮ ਟਾਈਮ ਫॉर ਦੀ ਐਗਜ਼ੀਬਿਸ਼ਨ ਸਾਰਿਆਂ ਨੂੰ ਇੱਕ ਵਾਰੀ ਫੇਰ ਦੱਸ ਦਈਏ, ਆਕਲੈਂਡ ਆਰਟ ਗੈਲਰੀ, ਵੈਲਸਲੀ ਸਟਰੀਟ, ਜੋ ਕਿ ਈਸਟ ਤੋਂ ਕਿਚਨਰ ਸਟਰੀਟ ਜਿਹੜੀ ਆ, ਫ੍ਰੀ ਐਕਸੈਸ, ਫ੍ਰੀ ਐਡਮਿਸ਼ਨ ਹੈ ਜੀ, ਆਕਲੈਂਡ CBD ਦੇ ਵਿੱਚ, ਦਸੰਬਰ 3 2023 10:30 ਤੋਂ 12:30 ਤੱਕ। ਤੇ it will be a journey into the Sikh heritage, exploring and celebrating the vibrant beauty and diversity of Sikh art through the years. Last word. I look forward to seeing everyone there. Wonderful. Lovejit, and it's good to have you here. Thank you for taking time, and I wish you all the best. ਤੇ ਸਾਰੇ ਹੀ listeners ਜਿਹੜੇ ਨੇ ਜੀ, ਉਹਨਾਂ ਨੂੰ ਦੱਸ ਦਈਏ ਇਸ ਨੂੰ ਅਸੀਂ ਸ਼ੇਅਰ ਕਰਦੇ ਜਾਵਾਂਗੇ। ਤੇ ਆਪਣੇ ਲਾਗੇ ਚੱਲ ਨੈਕਸਟ ਵੀਕਐਂਡ ਤੋਂ ਪਹਿਲਾਂ ਅਸੀਂ ਕੋਸ਼ਿਸ਼ ਕਰਾਂਗੇ ਇੱਕ ਵਾਰੀ ਫਿਰ ਰਿਮਾਈਂਡਰ ਜਿਹੜਾ ਸਾਰਿਆਂ ਨੂੰ ਦਿੱਤਾ ਜਾਵੇ। ਸਟੂਡੀਓ ਦੇ ਵਿੱਚ ਆਉਣ ਦੇ ਲਈ ਬਹੁਤ ਮੁਬਾਰਕਾਂ। ਤੇ ਇੱਥੇ ਹੀ ਇਸ ਸਟ੍ਰੀਮ ਨੂੰ ਅਸੀਂ ਫਿਨਿਸ਼ ਕਰਦੇ ਹਾਂ। ਆਪਣਾ ਖਿਆਲ ਰੱਖਣਾ।